वही 30 साल हो गए ब्लड लवा दे नूं ते शुरू तो ही प्रॉब्लम आ जो 6 महीने का सी उदों घरदिआं नूं पता लगा ते उस तो बाद 15 दिन बाद ब्लड लवाना पैंदा आ जे आपां ना लवाइए हौली हौली वीकनेस शुरू हो जांदी आ। विआह कराना चाहिए नहीं कि है ना किसी ने आपां करवाना आ या अगों एक्सेप्टेंस आती है कि नहीं आती है ब्याह दा टॉप पंजाब देख रहे सारे दर्शकों नूं संदीप बोलो प्यार भरी सत श्री अकाल। अज असी एक ऐसी बीमारी बारे गल करांगे जिहड़ी कि सरकार लई भी बहुत वड्डी समस्या बनी हुई पई है ते सरकार वल्लों इहदी अवेयरनैस लई बड़े काम किए जा रहे हैं जिथे एक पासे ब्लड कैंप लगता है नाल ही इस बीमारी का भी कैंप लाया जाता है ते ये बीमारी जिहड़ी कि इन्नी खतरनाक है इहदा नाम आ थैलेसीमिया। ते अज असी एक ऐसे ही भाजी नाल मिलन जा रहे हैं जिन्हां नूं कि बीमारी है ते जिहड़े अपनी बीमारी बचपन तों हंडांदे आ रहे हैं ते इह साडी जिहड़ी वीडियो करन दा परपस इही है कि लोकां दे विच अवेयरनैस आवे कि बीमारी है की आ किन्नी एक वड्डी बीमारी है तो डरना किदा है कि इहदे इलाज ने की प्रिकॉशनस ने तुहानू इस बारे आपां अज भाजी नाल ही खुल के गल करांगे क्योंकि उन्होंने ये बीमारी अपने पिंड तो पिछले 30 साल तो हंडा रहे हैं। तो सब तो पहले आप भाई का स्वागत करांगे। स्वागत है भाई थोड़ा बहुत बहुत। सत श्री अकाल सारिआं नूं तुहाडी टीम नूं पूरी वल्लों। सब तो पहले भाई मैनूं दस्सो तुहाडा नाम की है प्रोपर नाम। मेरा नाम भाई मनप्रीत सिंह आ ते हांजी ठीक है भाई मैं चीज पुछना चाहूँगा जिहड़ी बीमारी है तुहानूं मतलब कदों तो बीमारी है। मैं शुरू तो ही प्रॉब्लम वही 30 साल हो गए ब्लड लवा दे नूं ते शुरू तो ही प्रॉब्लम आ जदों 6 महीने का सी उदों घरदिआं नूं पता लगा ते उस तो बाद बई हुण लवाई आ रहे ब्लड। तो सब तो पहले भाई मैं तुहानूं एक क्वेश्चन पूछना चाहूँगा जिहड़ी बीमारी आपां कहिंदे आ कि दर्शकां नूं पता लगे ताकि लोकां नूं जिन्हां नूं नहीं पता अवेयरनैस होवे लोकां च कुछ लोग ने बीमारी दा नाम सुन के डर जांदे आ वी पता नहीं किड्डी वड्डी बीमारी है ना। पहले तुसीं खुल के दस्सो बीमारी की है इहदे च की तुहानूं पता लगदा बीमारी कदों होई है च की प्रॉब्लम्स आंदियां ने है ना की इहदी मेडिसिन आ किद्दां किद्दां टाइम ते की करना। हांजी जिहड़ी बीमारी आ इहदे विच इदां आ जिवें 15 दिन बाद ब्लड लवाना पैंदा आ जे आपां ना लवाइए हौली हौली वीकनेस शुरू हो जांदी आ जिवें भुख नहीं लगदी ते काम करन नूं नहीं मन करदा थोड़ा आलस वांगू हो जांदा आ ते इहदे तों बचण लई इही आ बई ब्याह तों पहलां जिवें इक टैस्ट हुंदा आ थैलेसीमिया दा उह करवा लवै बंदा ते पता लग जांदा बई प्रॉब्लम नहीं हैगी सेफ हो ते फिर नॉर्मल आ सब ठीक आ सही आ करवा दो। ते भाई जदों तुहानूं इह प्रॉब्लम होई बाय बर्थ सीगी या बर्थ बाद तुहानूं पता किवें लगा डॉक्टरां नूं तुसीं की किवें दिखाया प्रॉब्लम कदों आई किद्दां फेस कीती उस तों बाद की तुसीं इहदे लई एक्शन कीता मैनूं उहदे बारे दस्सो। प्रॉब्लम तो भाई इदा आ जिमें जो जन्म होया उदों तो नॉर्मल ही सी सब एच बी पूरा सही सीगा ते जिमें जिमें महीना लंघता गया उवें उवें फिर डाउन हुंदा गया एच बी ते भुख लगनी बंद हो गई ते रंग पीला पैना शुरू हो गया बुखार रहन लग पिया ते घरदिआं नूं कुछ पता नहीं लगता सी कदी इधर घूम रहे सी लै के बई कदी बई हुंदा ही आ जिमें किसी ने कहता बई वह डॉक्टर हैगा वह फलाना हैगा आ उस तों झाड़ा करवा लो जां उस तों दवाई लै के देख लो ते देसी इलाज करा लो ते इदा बहुत घूमते फिरते रहे लै के ते पता इदा लगा भी साढ़े ना नौन च किसी ने मैडिकल की DMC तो वह जिमें लास्ट बार मिलन आए बई चलो मिल जाइए बई हुण तां पढ़ाई पूरी हो गई आ ते वह चले सी अपने शहर ते फिर साढ़े घर दे कहिंदे बई देखो तुसीं तां DMC तो पढ़ाई की आ इस चीज़ की ते देखे मुंडे नूं की चक्कर सानूं तां समझ नहीं लग रही कुछ असीं तां फगवाड़े लैके चले आ इहनूं दिखाउण ते उन्हें चैक चुक किया उन्हों बई वह कहें भी मैं तो थैलेसीमिया की प्रॉब्लम लग रही है जिस हिसाब न हालात आ है ना जिदा तुम दसिया भी बुखार हो रहा भुख नहीं लग रही तो उन्होंने फिर मैं DMC लै गए उस टाइम कहते कितना ना लैके जाओ बई टाइम बहुत घट आ तो फिर DMC लैके गए फिर पता लगा घरदू भी ये चीज़ भी होंगी आ पहली बार वाह पिया थोड़ा औखा तो होंगे ही है बई इस चीज़ का। तो भाई जी मैं एक चीज़ पूछना चाहूँगा जिवें तुसीं कहिंदे हो कि थैलेसीमिया तुहानूं 6 महीने बाद पता लगा ये जिहड़ी प्रॉब्लम आ कि एक हुंदा कि बीमारी हुंदी आपां किसी दे नाल रोटी खा लैणे कितें जूठा खाणा या ब्लड इनफेक्शन ना हो जांदी है या आपां किसी नूं टच कर दिंदे उहदे नाल हुंदी या कुछ जीन्स 'च ही हुंदियां ने चीज़ां। नहीं नहीं इदां दा कोई चक्कर नहीं हैगा भाई इह किहड़ा छूआ छूत दी बीमारी आ जां जिवें मैं किसी नाल जूठा खा लिया जां मैं किसी मेरा जूठा किसी ने खा लिया हो जूगी इदां कोई चक्कर नहीं हैगा नॉर्मल आ सब। तो ब्लड इनफेक्शन की गल इदा होंगी भाई जिमें कई प्रॉब्लम्स होंगी है ना जिमें बंदे नूं नहीं पता होंगे भी मेरे च आ प्रॉब्लम आ जिमें हैपेटाइसी हो गया जा होर भी खतरनाक बीमारियां आ जड़िया नॉर्मल बंदे च भी कई बार आ जांदियां आ वो आ जिमें ला लो तुसीं आपां जिमें किसी का कट किया हो ब्लेड लवा लिया
है ना, जां उहदे नाल इदां ब्लड इन्फेक्शन हो सकदा है, नहीं तां इदां तां कोई प्रॉब्लम ही नहीं हैगी। ते भाई मैं एक चीज़ होर पूछना चाहूँगा, जिवें तुहानूं जो प्रॉब्लम आई तुसीं डॉक्टरों तो इलाज करवाया, डॉक्टर ने तुहाडा मैडिकल चैकअप कीता होगा, चैकअप दे विच की आया कि जिहड़ी तुहानूं प्रॉब्लम सीगी इह जेनेटिक सी या बाय बर्थ सी या कोई मतलब सिर्फ थोनू ही सी या तुहाडी फैमिली पहलां किसी नूं सी, मदर नूं फादर नूं या होर अपने किसी हुंदी है? जिहड़ी प्रॉब्लम सीगी साडे घर चों मैनूं ही सीगी, ते ओहदा पहलां तां किसी नूं है ही नहीं सीगी, पहली वारी इस चीज़ नूं फेस कर रहे सीगे, मैनूं ही सीगी। ते भाई जी थोनू सी प्रॉब्लम, मतलब डॉक्टर ने दस्या नहीं भी थोनू ही प्रॉब्लम की हुई किस चीज़ की? मतलब कोई समटाइम हुंदा कि डिलीवरी टाइम कुछ रह जांदे नहीं अपनी है ना दिक्कतां, या पहला कोई टेस्ट करवाना भुल गए या कुछ किसी चीज़ की कमी सी बॉडी च उस करके प्रॉब्लम हो गई थोनू, या कि कुछ की चीज़ सी मतलब क्यों हुई बीमारी? क्योंकि कोई बीमारी लगती है किसी चीज़ की घाट करके लगती है, साड़ी बॉडी कोई चीज़ नहीं बनती है ना, जो तुम कहने बीमारी ब्लड नहीं बनता, तो वो थोड़ा उदो की कारण कि 6 महीने के बच्चे का मतलब जो डिलीवरी तो पहला होंगे कि बच्चे समटाइम यह होंगे कि कुछ बीमारियां माँ के पेट चो बंद मिल जाएँ, तो तुम्हें 6 महीने बाद लगा डॉक्टर ने दस कि बाय बर्थ सी या बर्थ तो पहला भी थोड़े को प्रॉब्लम है? समटाइम यह होता जिम्मे हम मदर है, मदर का ब्लड पूरा हो रहा थोड़े थ्रू, मदर का ब्लड तो मिल रहा है, उस तो बाद ब्लड मिलना बंद हो गया, तो बीमारी बारे पता लगे कुछ नहीं? नहीं भाई, ये चीज़ इदा ता होंगी है, थैलेसीमिया की प्रॉब्लम ता होंगी है, जिमें थोड़ी मेरे पापा च प्रॉब्लम सी थैलेसीमिया दे सीगे है ना कन, ते थोड़ी मम्मा च सीगे, वो बाद चो जो जिमें ब्याह होया वह मेरे च आ गई प्रॉब्लम, पूरी मेरे च आ गई प्रॉब्लम, ते कईयां नूं ता आ जाती है, कईयां नूं नहीं आती, किस्मत होंगी है, जिमें हुण मेरे भरा दो आ उन्हां नूं ठीक आ वधिया उन्हां दा है ना, ते कई बच्चों च आ जाती है, कईयां च नहीं आती, रब वल्लों है। तो ते भाई जी हुण तुसीं इलाज करा रहे हो, डॉक्टर ने तुहानूं इहदा की दस्सिया कि कोई परमानेंट इलाज आ जां इहदा इलाज सारी उम्र चलता है, ते इहदे इलाज की तुहानूं की करवाना पैंदा, की प्रकोशन कुछ खाण पीण च नठ भज च कम नहीं करना, ते की तुसीं इहदा इलाज कदों कराने हो, तुहानूं कदों मैडिसिन किन्ने किन्ने महीने बाद लैंदे हो? इह तां इदां आ भाई, जिवें आपां ब्लड लवांदे आ, ब्लड दे नाल नाल होर चीज़ां वी अपने शरीर च आ जांदियां, जिवें कि नॉर्मल बंदा आ उहदा जिवें जिवें खाई जांदा आ, आयरन दी कई वार लोड़ हुंदी आ, उह पूरी हो जांदी आ, ब्लड लवाण नाल इदां आ, आयरन वालियां चीज़ां जिवें थोड़ा परहेज करना पैंदा, जिवें कि साग सूग हो गया जां चिकन हो गया, जिन्हां च आयरन आ उह चीज़ां नूं मना करदे आ डॉक्टर भी खाओ घट खाओ, बट उहदे लई मैडिसिन आउंदी आ आयरन रिमूव करन लई, उह जरूरी आ खाणी, जे उह ना खावे फिर आयरन इकट्ठा हो जाणा हार्ट, जिवें ब्लड ब्लड लवाउंदे ब्लड च बहुत आयरन हुंदा आ, ते फिर इकट्ठा हुंदा रहिंदा ब्लड दे नाल नाल बॉडी चों निकलदा नहीं, नॉर्मल बंदे ते मेनटेन हुंदा रहिंदा आ, थैलेसीमिया के पेशेंट इदा के होंगे बई उन्होंने मेनटेन नहीं होंगे, हार्ट लिवर इकट्ठा हो जाता है, तो वह फिर प्रॉब्लम आ सकती है अगे जाके, जो ज़्यादा इकट्ठा हो जाए तो वह तो फिर दवाई दवुई आती है, वो खाई जाओ बस ठीक है नॉर्मल। तो जिमें भाजी थोड़ा हम ब्लड नहीं बनता, मतलब किन्ने महीने बाद या किन्ने दिन बाद ब्लड लगाने हो, तो ब्लड किमें रेंज हों की खर्चा वे बारे दसोंगे कुछ? ब्लड का भाई इदा आ, वैसे तो हम जिमें कैंप कुंप लगते रहते हैं, साड़िया सरकार भी है, तो फाउंडेशन है जड़ियाँ इस थैलेसीमिया काम कर रही हैं, तो वह ब्लड कैंप लगते, तो ब्लड तो फिर उधरों मिल जाता, कई बार शॉर्टेज होंगी आ, यार वेलियां जां भरावां नूं कह दीदा आ बई ब्लड चाहिए है ना, वो फिर डोनर्स भेज देंगे आ, जां कई बार आप डोनेट कर देंगे आ, जिदा भी आ मतलब चली जाता आ। फिर भी भाई थोड़ा ब्लड लवाण का कुछ खर्चा आता होगा कि सारा फाउंडेशन ही कर दी सरकार वालों, सारा फ्री ऑफ कॉस्ट हो रहा या थोड़ा कुछ पे करना पैंता वो? ब्लड का भाई इदा आ, पहला तो सारा करना पैंता कि टैसटा टूसटा तो हजे भी आप करी दे, सरकार भाई सपोर्ट कर दें पर दवाई लई, तो बाकी स्टेटा च जिमें इलाज फ्री है, हजे अपने इतने DMC च नहीं है, बट कोशिश ये है बई हो जूगा बई आने वाले टाइम च इलाज फ्री हो जूगा, तो मैडिसिन सरकार वालों मिलती है, टैसट जड़े आप करवाई दे, ते कई बच्चे इदा दे बई नहीं करवाते, उन्होंने फिर संस्थावां हैगियां आ हेल्प थोड़ी बहुत ही कर देंगे जिनी भी हो सकती है। हाँ जी भाई, मैं एक चीज़ होर पूछना चाहूँगा, जिवें तुहाडा फिर भी मंथली किन्ना खर्चा आ जाता है सारा कुछ पा के? मंथली भाई मेरा खर्चा हैगा आ 5-6 हज़ार का खर्चा हैगा टैसटा का, तो कई बार मैडिसिन सरकार वालों सरकार पिछों भी नहीं आती सरकार वालों है ना, तो फिर आप भी कई बार बाय करनी पैंती है, वो अलग आदि किन्ने बन जाते जो दवाई थोड़ा आप बाय करनी पैंती, फिर मंथली किन्ना आ जाता है? मंथली फिर दवाई का ही कला 5-6 हज़ार का खर्चा तो दवाई का ही है, तो मोटा मोटा थोड़ा फिर उस महीने 10 हज़ार लग जाता है? 10 हज़ार लग जाता जो सरकार वालों कोई सपोर्ट ना हो, 10 हज़ार आराम नाल। तो अच्छा भाई, मैं एक चीज़ होर पूछना चाहूँगा, तुसी स्टडी जी की, स्टडी थोड़ी कितनी स्टडी हुई है, कितों की है स्टडी? भाई मैं इदा है बी साढ़े इतने महल च स्कूल हैगा लागे, उतों करते होंगे सी, जिमें कि छोटे होंगे ना प्रॉब्लम आ रही होंगी सी थोड़ी ज़्यादा,
ਬਈ ਕਈ ਵਾਰ ਬਿਮਾਰ ਹੋ ਜਾਣਾ ਅਚਾਨਕ, ਕਈ ਵਾਰ ਨੋਰਮਲ ਰਹਿਣਾ, ਅਤੇ ਉਹਦੇ ਕਰਕੇ ਜ਼ਿਆਦਾ ਕਰ ਨਹੀਂ ਪਾਇਆ ਸਟੱਡੀ ਪ੍ਰੋਬਲਮਸ ਕਰਕੇ ਅਤੇ, ਬਟ ਉੱਦਾਂ ਠੀਕ ਆ। ਬਾਕੀ ਹੁਣ ਕੰਮ ਕਰ ਰਿਹਾ ਹਾਂ, ਸਿਲਵਰ ਰਾਕ ਮੋਲ ਹੈਗਾ ਇੱਥੇ ਲੁਧਿਆਣੇ 'ਚ, ਉੱਥੇ ਜੋਬ ਕਰੀ ਦੀ, ਬਸ ਪ੍ਰਾਈਵੇਟ ਜੋਬ ਕਰ ਰਿਹਾ। ਅਤੇ ਭਾਈ ਜਿਵੇਂ ਹੁਣ ਤੁਸੀਂ ਕਿਹਾ ਤੁਸੀਂ ਕੰਮ ਕਰਦੇ ਹੋ ਸਿਲਵਰ ਰਾਕ ਮੋਲ ਦੇ ਵਿੱਚ, ਤੁਸੀਂ ਸਾਰਾ ਦਿਨ ਉੱਥੇ ਕੰਮ ਕਰਦੇ ਹੋ ਨਾ, ਘੱਟੋ ਘੱਟ 9-8 ਘੰਟੇ ਡਿਊਟੀ ਦਿੰਦੇ ਹੋ, ਅਤੇ ਤੁਹਾਨੂੰ ਉਹਦੇ 'ਚ ਕੋਈ ਵੀਕਨੈਸ ਫੀਲ ਹੁੰਦੀ ਹੋਵੇ, ਮਤਲਬ ਇਸ ਬਿਮਾਰੀ ਨੂੰ ਲੈ ਕੇ ਕਦੇ ਤੁਹਾਨੂੰ ਪਰੇਸ਼ਾਨੀ ਹੋਵੇ ਵੀ ਹਾਂ ਮੈਨੂੰ ਇਹ ਪ੍ਰੋਬਲਮ ਆ, ਮੈਂ ਕੰਮ ਨਹੀਂ ਕਰ ਪਾ ਰਿਹਾ? ਵੀਕਨੈਸ ਭਾਈ, ਵੀਕਨੈਸ ਉਦੋਂ ਹੀ ਹੁੰਦੀ ਹੈ ਜਦੋਂ ਐਚ ਬੀ ਡਾਊਨ ਹੁੰਦਾ ਆ, ਅਤੇ ਜੇ ਐਚ ਬੀ ਮੇਨਟੇਨ ਰੱਖੀਏ, ਜਿਵੇਂ ਕਿ ਜਿਵੇਂ ਹੁਣ ਮੈਂ ਐਤਕੀ ਬਲੱਡ ਲਵਾਉਣ ਗਿਆ, ਮੇਰੇ 'ਚ 9 ਗ੍ਰਾਮ ਖੂਨ ਆ, ਅਤੇ ਮੈਂ ਆਪਣਾ ਉਹਨਾਂ ਨੇ ਮੈਨੂੰ ਬਲੱਡ ਲਾਤਾ, ਫਿਰ ਕੈਲਕੂਲੇਸ਼ਨ ਕਰਕੇ ਆ, ਮੇਰਾ ਐਚ ਬੀ ਚੈੱਕ ਕਰ ਲਿਆ ਕਿੰਨਾ ਆ, ਅਤੇ ਬਲੱਡ ਚੈੱਕ ਕਰ ਲਿਆ ਬਈ ਉਹਦਾ ਵੇਟ ਕਰ ਲਿਆ, ਫਿਰ ਕੈਲਕੂਲੇਸ਼ਨ ਕਰਕੇ ਤਰੀਕ ਦੇ ਦਿੰਦੇ, ਪ੍ਰੋਪਰ ਤਰੀਕ 'ਤੇ ਜਾਈ ਜਾਓ, ਹੈ ਨਾ, ਜਿਵੇਂ ਜਿਹੜੀ ਡੇਟ ਦਿੱਤੀ ਬਲੱਡ ਦੀ, ਅਤੇ ਉਹਦੇ ਨਾਲ ਫਿਰ ਇਹ ਆ ਬਈ ਵੀਕਨੈਸ ਨਹੀਂ ਆਉਂਦੀ, ਬਲੱਡ ਨੋਰਮਲ ਰਹਿੰਦਾ ਆ, ਅਤੇ ਉਹਨਾਂ ਨੂੰ ਹਿਸਾਬ ਹੋ ਜਾਂਦਾ ਵੀ ਇੰਨਾ ਕੁ ਲੰਘ ਜਾਣਗੇ ਦਿਨ। ਜਦੋਂ ਤੁਸੀਂ ਬਲੱਡ ਲਵਾ ਕੇ ਆਉਂਦੇ ਹੋ, ਜਦੋਂ ਉਹ ਤੁਹਾਡੇ ਜਿਵੇਂ ਰੈੱਡ ਸੈੱਲ ਨਹੀਂ ਬਣਦੇ, ਬਲੱਡ ਨਹੀਂ ਬਣਦਾ, ਜਿਹੜਾ ਲਵਾਇਆ ਹੁੰਦਾ ਉਹ ਘੱਟਦਾ ਜਾਂਦਾ, ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਹਾਂ ਮੇਰਾ ਹੁਣ ਬਲੱਡ ਲੈਵਲ ਘੱਟ ਗਿਆ ਆ ਅਤੇ ਮੈਨੂੰ ਹੁਣ ਜਾਣਾ ਪੈਣਾ ਹੋਸਪਿਟਲ ਜਾਂ ਲਵਾਉਣਾ ਪੈਣਾ? ਉਦੋਂ ਕੀ ਤੁਹਾਨੂੰ ਕੋਈ ਪ੍ਰੋਬਲਮ ਦਿੱਕਤ ਆ, ਪਰੇਸ਼ਾਨੀਆਂ ਕੀ ਆਉਂਦੀਆਂ ਨੇ? ਹਾਂਜੀ, ਉਦੋਂ ਇਹੀ ਆ ਜਿਵੇਂ ਕਿ ਇਨ ਕੇਸ ਜਿਵੇਂ ਲਾ ਲਓ ਬਈ ਕਈ ਵਾਰ ਪ੍ਰੋਬਲਮ ਆ ਜਾਂਦੀ ਆ ਬਲੱਡ, ਹੈ ਨਾ, ਆਪਾਂ ਤਰੀਕ 'ਤੇ ਨਹੀਂ ਜਾ ਪਾਉਂਦੇ, ਜਾਂ ਬਲੱਡ ਸ਼ੋਰਟੇਜ ਚੱਲਦੀ, ਕਈ ਵਾਰ ਫਿਰ ਤਰੀਕ ਅੱਗੇ ਪਿੱਛੇ ਕਰਨੀ ਪੈ ਜਾਂਦੀ ਆ, ਜਿਵੇਂ ਹਫ਼ਤੇ 10 ਦਿਨ ਦਾ ਜੇ ਟਾਈਮ ਪੈ ਜਾਵੇ, ਫਿਰ ਵੀਕਨੈਸ ਹੋ ਜਾਂਦੀ ਸ਼ੁਰੂ, ਬਈ ਭੁੱਖ ਨਹੀਂ ਲੱਗਦੀ, ਅਤੇ ਥੋੜ੍ਹਾ ਕੰਮ ਕਰਨ ਨੂੰ ਮਨ ਔਖਾ ਜਿਹਾ ਲੱਗਦਾ ਆ, ਬਈ ਸਾਹ ਸੂਹ ਜਿਹਾ ਚੜ੍ਹਦਾ, ਅਤੇ ਉਹਦੇ ਕਰਕੇ ਫਿਰ ਰੰਗ ਵੀ ਪੀਲਾ ਹੋਣਾ ਸ਼ੁਰੂ ਹੋ ਜਾਂਦਾ ਆ, ਥਕਾਵਟ ਜਿਹੀ ਰਹਿਣੀ, ਅਤੇ ਆਹੀ ਚੀਜ਼ ਹੁੰਦੀ ਆ। ਭਾਈ ਜਿਵੇਂ ਹੁਣ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਕੰਮ ਕਦੋਂ ਤੋਂ ਕਰਨਾ ਸਟਾਰਟ ਕੀਤਾ? ਕੰਮ ਤਾਂ ਮੈਨੂੰ, ਮੈਂ ਸੀਗਾ ਜਦੋਂ 18 ਸਾਲ ਦਾ, ਉਦੋਂ ਹੀ ਲੱਗ ਗਿਆ ਸੀਗਾ, ਕੁਮਾਰ ਮੰਡੀ ਛੋਟੀ ਜਿਵੇਂ ਦੁਕਾਨ ਸੀਗੀ ਉੱਥੇ ਲੱਗ ਗਿਆ, ਫਿਰ ਉਸ ਤੋਂ ਬਾਅਦ ਕਰਦੇ ਕਰਦੇ ਹੌਲੀ ਹੌਲੀ ਬਈ ਮੋਲ 'ਚ ਲੱਗ ਗਿਆ, ਮੋਲ ਹੁਣ ਮੋਲ 'ਚ ਤਾਂ ਮੈਨੂੰ ਹੋ ਗਏ ਆ ਘੱਟੋ ਘੱਟ 8 ਸਾਲ ਹੋ ਗਏ ਰਿਟੇਲ ਲਾਈਨ 'ਚ। ਭਾਜੀ ਜੇ ਤੁਸੀਂ 18 ਸਾਲ 'ਚ ਕੰਮ ਕਰਨਾ ਸ਼ੁਰੂ ਕੀਤਾ, 18 ਸਾਲ ਤੋਂ ਪਹਿਲਾਂ ਜਿਹੜਾ ਤੁਹਾਡਾ ਖਰਚਾ ਹੋ ਰਿਹਾ ਸੀ, ਮਤਲਬ ਫੈਮਿਲੀ ਤੁਹਾਡੀ ਖਰਚਾ, ਤੁਹਾਡਾ ਚੱਕ ਰਹੀ, ਫੈਮਿਲੀ ਵੱਲੋਂ ਪੂਰੀ ਸਪੋਰਟ ਸੀ ਫੈਮਿਲੀ ਨੇ, ਕਦੇ ਮਤਲਬ ਏ ਸੀ ਨੂੰ ਕਿਹਾ ਨਹੀਂ ਕਿ ਹਾਂ ਹੁਣ ਤੂੰ ਕੰਮ ਕਰ ਲਾ, ਜਾਂ ਘਰ ਦੀ ਫਾਈਨੈਂਸ਼ੀਅਲ ਪ੍ਰੋਬਲਮ ਕਿੱਦਾਂ ਸੀ ਉਦੋਂ, ਸਹੀ ਸੀ ਕਿੱਦਾਂ? ਭਾਈ ਹਾਲਾਤ ਤਾਂ ਜਿਵੇਂ ਕਿ ਉਸ ਟਾਈਮ ਤਾਂ ਇੱਦਾਂ ਦੇ ਸੀ, ਇਹ ਬਈ ਕਈ ਵਾਰ ਬੰਦੇ ਕੋਲ ਇਲਾਜ ਕਰਾਉਣ ਦੇ ਹੀ ਪੈਸੇ ਨਹੀਂ ਸੀ, ਉਹ ਵੀ ਇੱਧਰ ਉੱਧਰੋਂ ਫੜ ਕੇ ਕਰਵਾਉਣਾ ਪੈਂਦਾ ਸੀਗਾ, ਇਹ ਨਹੀਂ ਬਈ 18 ਸਾਲ ਜਦੋਂ ਜਿਵੇਂ ਕਿ ਜੇ ਮੈਂ ਜੋਬ 'ਤੇ ਲੱਗ ਗਿਆ ਤਾਂ ਮੇਰੇ ਹਾਲਾਤ ਸਹੀ ਹੋ ਗਏ, ਨਹੀਂ ਮੇਰਾ ਬਈ ਜਿਵੇਂ ਕਿ ਨੋਰਮਲ ਹੁੰਦਾ ਹੀ ਆ, ਬੱਚਿਆਂ ਦਾ ਖਰਚਾ ਤਾਂ ਹੁੰਦਾ ਹੀ ਆ ਥੋੜ੍ਹਾ, ਬਈ ਉਦੋਂ ਇੰਨੀ ਸੈਲਰੀ ਵੀ ਨਹੀਂ ਸੀਗੀ, ਮਹੀਨੇ ਦਾ 1400-1500 ਰੁਪਇਆ ਮਿਲਦਾ ਸੀਗਾ, ਅਤੇ ਕੀ ਹੁੰਦਾ 1400-1500, ਕੁਛ ਵੀ ਨਹੀਂ ਹੁੰਦਾ। ਭਾਅ ਜੀ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ, ਜਿਵੇਂ ਤੁਸੀਂ ਕਹਿੰਦੇ ਹੋ ਤੁਹਾਨੂੰ ਥਕਾਨ ਹੋ ਜਾਂਦੀ ਹੈ ਨਾ ਜਦੋਂ ਬਲੱਡ ਸੈੱਲ ਘੱਟ ਜਾਂਦੇ ਨੇ ਆਪਣੇ, ਰੈੱਡ ਸੈੱਲ ਘੱਟ ਜਾਂਦੇ ਆ, ਜਾਂ ਤੁਸੀਂ ਵੈਸੇ ਵੀ ਕੋਈ ਭਾਰਾ ਕੰਮ ਕਰਦੇ ਹੋ ਥਕਾਨ ਹੁੰਦੀ, ਕਦੇ ਤੁਹਾਨੂੰ ਇਹ ਫੇਸ ਨਹੀਂ ਹੋਈ ਚੀਜ਼ ਕਿ ਹਾਂ ਮੇਰੇ ਨਾਲ ਦੇ ਮੁੰਡੇ ਜਿਹੜੇ ਨੇ ਡੰਠਦੇ ਆ, ਭੱਜ ਦੌੜ ਕਰਦੇ ਆ, ਕੋਈ ਖੇਲਦਾ ਆ ਨਾ, ਕੋਈ ਕੁਛ ਆ, ਅਤੇ ਤੁਸੀਂ ਉਹ ਚੀਜ਼ 'ਚ ਜਦੋਂ ਜਾਂਦੇ ਹੋ ਤੁਹਾਨੂੰ ਥਕਾਨ ਮਹਿਸੂਸ ਹੋਣ ਲੈਂਦੀ ਆ ਪ੍ਰੋਪਰ, ਕਦੇ ਇਹ ਨਹੀਂ ਲੱਗਿਆ ਕਿ ਹਾਂ ਰੱਬ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਜਾਂ ਇਹ ਚੀਜ਼ ਮੇਰੇ ਨਾਲ ਕਿਉਂ ਹੋਈ ਯਾਰ, ਵੀ ਮੇਰੇ ਨਾਲ ਨਹੀਂ ਹੋਣੀ ਚਾਹੀਦੀ ਸੀਗੀ? ਭਾਈ ਪਹਿਲਾਂ ਜਿਵੇਂ ਕਦੀ ਕਦੀ ਲੱਗਦਾ ਹੁੰਦਾ ਸੀ, ਬਟ ਫਿਰ ਮੈਂ ਸੋਚਦਾ ਬਈ ਜੇ ਰੱਬ ਨੇ ਮੈਨੂੰ ਇਸ ਚੀਜ਼ ਦਿੱਤੀ ਆ, ਅਤੇ ਬਈ ਕੀ ਪਤਾ ਕੁਛ ਸੋਚ ਸਮਝ ਕੇ ਦਿੱਤੀ ਹੋਵੇ, ਹੈ ਨਾ, ਬਈ ਇਸ ਚੀਜ਼ ਨੂੰ ਮੈਂ ਹੀ ਫੇਸ ਕਰ ਸਕਦਾ ਹਾਂ, ਜਾਂ ਹੋਰ ਕੋਈ ਕਰ ਨਹੀਂ ਸਕਦਾ, ਰੱਬ ਨੇ ਮੈਨੂੰ ਚੈਲੇਂਜ ਦਿੱਤਾ ਤਾਂ ਮੈਂ ਐਕਸੈਪਟ ਕਰ ਰਿਹਾ, ਹੈ ਨਾ, ਅਤੇ ਆਪਣਾ ਕਰੀ ਜਾਂਦਾ ਹਾਂ, ਇਲਾਜ ਲਵਾਈ ਜਾਂਦਾ ਬਲੱਡ ਬਲੁੱਡ, ਅਤੇ ਜੇ ਮੈਂ ਬਹਿ ਜਾਵਾਂ ਘਰ ਚੁੱਪ ਕਰਕੇ ਇੱਦਾਂ ਤਾਂ ਫਿਰ ਕੰਮ ਕਰ ਹੀ ਨਹੀਂ ਪਾਊਗਾ। ਨੋਰਮਲ ਬੰਦਾ ਵੀ ਜੇ ਸੋਚੇ ਬਈ ਬੁਖਾਰ ਹੋ ਗਿਆ ਆ, ਥਕਾਵਟ ਹੋ ਰਹੀ ਆ, ਕੰਮ ਨਹੀਂ ਕਰਨਾ, ਜੇ ਇਸ ਚੀਜ਼ ਨੂੰ ਆਪਾਂ ਇਗਨੋਰ ਕਰਦੀਏ ਤਾਂ ਜ਼ਿਆਦਾ ਵਧੀਆ ਆ, ਹੈ ਨਾ, ਆਪਣੀ ਕਮਜ਼ੋਰੀ ਆਪਣਾ ਸਭ ਤੋਂ ਵੱਡਾ ਉਹ ਬਣ ਜਾਂਦੀ ਆ ਵੈਰੀ। ਇੱਕ ਚੀਜ਼ ਮੈਂ ਭਾਅ ਜੀ ਹੋਰ ਪੁੱਛਣਾ ਚਾਹੂੰਗਾ, ਹੁਣ ਤੁਹਾਡੀ ਮਤਲਬ ਜਿਵੇਂ ਫੈਮਿਲੀ ਆ, ਫੈਮਿਲੀ ਇਸ ਟਾਈਮ ਤੁਹਾਡੇ ਨਾਲ ਕੌਣ ਕੌਣ ਨੇ? ਫੈਮਿਲੀ 'ਚ 2 ਬ੍ਰਦਰ ਆ, ਭਾਬੀ ਆ, ਮੰਮੀ ਪਾਪਾ ਆ, ਬ੍ਰਦਰ ਦੀ ਗੁੜੀਆ ਆ। ਹਾਂਜੀ, ਅਤੇ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਰਿਜ ਤੋਂ ਪਹਿਲਾਂ ਤੁਹਾਡੇ ਮਦਰ ਫਾਦਰ 'ਚ ਸੀਗੇ ਥੋੜ੍ਹੇ, ਹੈ ਨਾ, ਇਹਦੇ ਕਣ ਸੀਗੇ ਜਿਹਦੇ ਕਰਕੇ ਤੁਹਾਡੀ ਬੋਡੀ 'ਚ ਆ ਗਏ, ਹੁਣ ਤੁਹਾਡੀ ਉਮਰ 30 ਸਾਲ ਦੀ ਹੋ ਗਈ, ਅਤੇ ਘਰਦਿਆਂ ਨੇ ਕਦੇ ਕਿਹਾ ਨਹੀਂ ਵੀ ਹੁਣ ਤੂੰ ਵਿਆਹ ਕਰਾ ਲਾ, ਜਾਂ ਤੁਸੀਂ ਸੋਚਿਆ ਕਿ ਵਿਆਹ ਕਰਾਉਣ ਤੋਂ ਪਹਿਲਾਂ ਮੈਂ ਟੈਸਟ ਕਰਾਵਾਂ, ਜਾਂ ਵਿਆਹ ਕਰਾਉਣਾ ਚਾਹੀਦਾ ਨਹੀਂ, ਕਿ ਹੈ ਨਾ ਕਿਸੇ ਨਾਲ ਆਪਾਂ ਕਰਵਾਉਣਾ ਆ, ਜਾਂ ਅੱਗੋਂ ਅਸੈਪਟੈਂਸ ਆਉਂਦੀ ਹੈ ਕਿ ਨਹੀਂ ਆਉਂਦੀ ਹੈ? ਵਿਆਹ ਦਾ ਇੱਦਾਂ ਆ ਬਈ, ਵਿਆਹ ਤਾਂ ਇਹਦਾ ਕੋਈ ਚੱਕਰ ਨਹੀਂ ਹੈਗਾ, ਵਿੱਚ ਕਈ ਬੱਚਿਆਂ ਨੇ ਕਰਾਇਆ ਹੋਇਆ ਆ, ਅੱਗੇ ਉਹਨਾਂ ਦੇ ਜਵਾਕ ਆ, ਉਹ ਸਹੀ ਆ, ਨੋਰਮਲ ਆ, ਕਿਉਂਕਿ ਵਿਆਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਟੈਸਟ ਕਰਵਾਉਣਾ ਬਹੁਤ ਜ਼ਰੂਰੀ ਆ, ਟੈਸਟ ਕਰਵਾ ਲਓ ਬਈ ਠੀਕ ਆ, ਫਿਰ ਨੋਰਮਲ ਆ ਸਾਰਾ ਕੁਛ। ਵਿਆਹ ਦਾ ਇਹ ਆ ਬਈ ਹਜੇ ਥੋੜ੍ਹਾ ਜਿਹਾ ਪਹਿਲਾਂ ਆਪਣਾ ਫਿਊਚਰ ਬਣਾਉਣਾ, ਕੰਮ ਕੁੰਮ ਸੈੱਟ ਕਰਨਾ ਆ, ਉਸ ਤੋਂ ਬਾਅਦ ਦੇਖਾਂਗੇ ਵਿਆਹ ਦਾ ਬਈ। ਵੈਸੇ ਭਾਈ ਤੁਸੀਂ ਟੈਸਟ ਕਰਵਾਇਆ ਜਿਹੜਾ ਵਿਆਹ ਤੋਂ ਪਹਿਲਾਂ ਹੁੰਦਾ? ਮੈਨੂੰ ਤਾਂ ਪਤਾ ਹੀ ਆ ਮੈਨੂੰ ਪ੍ਰੋਬਲਮ ਆ, ਮੈਂ ਜਿਵੇਂ ਵਿਆਹ ਕਰਵਾਉਣਾ ਹੋਊਗਾ ਮੈਂ ਆਪਣਾ ਪਾਰਟਨਰ
ਉਹਨਾਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ। ਹਾਂਜੀ ਨਹੀਂ, ਜਿਵੇਂ ਹੁਣ ਤੁਹਾਨੂੰ ਇਹ ਪ੍ਰੋਬਲਮ ਆ, ਤੁਸੀਂ ਆਪਣੇ ਪਾਰਟਨਰ ਟੈਸਟ ਕਰਾਓਗੇ ਕਿ ਉਹਨੂੰ ਪ੍ਰੋਬਲਮ ਨਹੀਂ ਹੈ, ਤੇ ਜੇ ਉਹਨਾਂ ਨੂੰ ਹੁੰਦੀ ਹੈ ਫਿਰ ਤੁਹਾਡਾ ਵਿਆਹ ਨਹੀਂ ਹੋਏਗਾ। ਫਿਰ ਹਾਂਜੀ, ਫਿਰ ਜਵਾਕ 'ਚ ਆ ਸਕਦੀ ਆ ਪ੍ਰੋਬਲਮ। ਤੇ ਜੇ ਉਹਨਾਂ ਨੂੰ ਇਹ ਪ੍ਰੋਬਲਮ ਨਹੀਂ ਹੈ ਤਾਂ ਜਵਾਕ 'ਚ ਨਹੀਂ ਆਊਗੀ? ਬਈ ਇੱਦਾਂ ਹੀ ਹਾਂਜੀ, ਜਿਵੇਂ ਜੇ ਜਵਾਕ 'ਚ ਉਹਨਾਂ ਨੂੰ ਨਹੀਂ ਪ੍ਰੋਬਲਮ ਹੈਗੀ, ਕੋਈ ਨੋਰਮਲ ਆ, ਸਾਰੇ ਪਾਰਟਨਰ ਸਹੀ ਆ, ਤੇ ਆਪਾਂ ਕਰਵਾ ਸਕਦੇ ਹਾਂ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ। ਓਕੇ, ਫਿਰ ਤੁਸੀਂ ਕਰਵਾ ਸਕਦੇ ਹੋ। ਅਤੇ ਭਾਅ ਜੀ ਅੱਛਾ, ਮੈਂ ਇੱਕ ਚੀਜ਼ ਹੋਰ ਸੁਣੀ ਆ ਕਿ ਹਾਂ ਤੁਸੀਂ ਜਿੰਮ ਵਗੈਰਾ ਵੀ ਲਾਉਂਦੇ ਰਹੇ ਹੋ। ਹਾਂਜੀ ਹਾਂਜੀ ਭਾਅ ਜੀ, ਜਿੰਮ ਲਾਉਂਦਾ ਰਿਹਾ। ਜਿੰਮ ਦਾ ਤਾਂ ਸ਼ੌਂਕ, ਐਕਚੁਲੀ ਮੇਰੇ ਭਰਾ ਦਾ ਜਿੰਮ ਹੈਗਾ ਆ ਆਪਣੇ ਇੱਥੇ ਹੀ ਲੱਗ ਗਈ, ਅਤੇ ਉੱਥੇ ਜਿੰਮ ਜਾਣਾ, ਅਤੇ ਉਹਨਾਂ ਦਾ ਸ਼ੁਰੂ ਤੋਂ ਹੀ ਮਤਲਬ ਕਿ ਜਿੰਮ 'ਚ ਹੀ ਉਹਨਾਂ ਦਾ ਮਤਲਬ ਕਿ ਇੱਦਾਂ ਦਾ ਮਾਹੌਲ ਰਿਹਾ ਬਈ। ਇੱਕ ਹੁੰਦਾ ਸੀ ਅੰਦਰੋਂ ਬਈ ਮੈਂ ਵੀ ਕਰਾਂ ਜਿੰਮ ਉਹਨਾਂ ਨੂੰ ਦੇਖਣਾ, ਅਤੇ ਇੱਕ ਥੋੜ੍ਹਾ ਜਿਹਾ ਕੌਨਫੀਡੈਂਸ ਜਿਹਾ ਹੋਣਾ ਬਈ ਮੈਂ ਵੀ ਕਰ ਸਕਦਾ ਆ। ਫਿਰ ਮੈਂ ਜਿੰਮ ਜਾਣਾ ਸ਼ੁਰੂ ਕਰਤਾ, ਅਤੇ ਜਾਂਦਾ ਹੁੰਦਾ ਐਕਸਰਸਾਈਜ਼। ਅਤੇ ਭਾਅ ਜੀ ਜਿੱਦਾਂ ਹੁੰਦਾ ਨਾ, ਹੁਣ ਜਿਵੇਂ ਤੁਹਾਡੀ ਫਿਜਿਕਸ ਨੂੰ ਲੈ ਕੇ ਹੈ ਨਾ, ਜਾਂ ਤੁਹਾਨੂੰ ਆ ਪ੍ਰੋਬਲਮ ਆ, ਜਾਂ ਤੁਹਾਡੇ ਕੱਦ ਘੱਟ ਹੁੰਦਾ ਕਿ ਆਪਾਂ ਜਿੰਮ ਜਾਂਦੇ ਹਾਂ, ਜਾਂ ਹੋਰ ਆਪਣੇ ਯਾਰ ਦੋਸਤਾਂ 'ਚ ਆਪਾਂ ਵਿਚਰਦੇ ਹਾਂ, ਕਈ ਵਾਰ ਹੁੰਦਾ ਕਿ ਕੋਈ ਹੁੰਦੇ ਨਹੀਂ ਇੱਦਾਂ ਦੇ ਨਾ ਸ਼ਰਾਰਤੀ, ਜਿਹੜੇ ਕਿ ਟੋਂਚ ਮਾਰ ਦਿੰਦੇ ਵੀ ਹਾਂ ਆਹ ਦੇਖ ਕਿੱਦਾਂ ਹੈ ਨਾ, ਯੇ ਵੋ, ਜਾਂ ਜਿੰਮ ਜਾਣਾ ਤੁਸੀਂ ਉੱਥੇ ਵੇਟ ਕੈਰੀ ਕਰਨਾ, ਅਤੇ ਹੱਸ ਕਈ ਹੱਸਦੇ ਵੀ ਉੱਤੇ ਹੈ ਨਾ, ਕਦੇ ਇਹ ਚੀਜ਼ ਫੇਸ ਕੀਤੀ ਹੋਵੇ? ਨਹੀਂ ਨਹੀਂ ਭਾਈ, ਮੇਰੀ ਲਾਈਫ 'ਚ ਤਾਂ ਵੈਸੇ ਸਾਰੇ ਵਧੀਆ ਬੰਦੇ ਹੀ ਆਏ ਆ, ਇੱਦਾਂ ਦਾ ਕਈ ਹੁੰਦੇ ਹੋਊਗੇ ਹੈ ਨਾ ਬਈ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ, ਬਟ ਮੇਰੇ ਨਾਲ ਜਿਵੇਂ ਜਿੰਨੇ ਵੀ ਸੀਗੇ ਮੇਰੇ ਲਿੰਕ 'ਚ ਸਾਰੇ ਵਧੀਆ ਬੰਦੇ ਆ ਬਈ, ਸਮਝਦੇ ਆ ਇਸ ਚੀਜ਼ ਨੂੰ ਬਈ, ਇੱਦਾਂ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਜਾਂ ਕੁਛ, ਅਤੇ ਵੇਟ ਵੀ ਲਾਉਣਾ, ਅਤੇ ਵਧੀਆ ਸਰੀਰ ਵੀ ਬਣ ਗਿਆ ਸੀਗਾ ਥੋੜ੍ਹਾ ਬਹੁਤਾ, ਅਤੇ ਇੱਦਾਂ ਦਾ ਕੋਈ ਹੈ ਨੀਗਾ। ਜਿੰਮ 'ਚ ਤਾਂ ਕਈ ਵਾਰ ਨੋਰਮਲ ਬੰਦਾ ਜਿਵੇਂ ਜਾਂਦਾ ਆ, ਕਈ ਵਾਰ ਤਾਂ ਉਸ ਤੋਂ ਵੀ ਤਕੜੇ ਹੁੰਦੇ ਆ, ਕਈ ਵਾਰ ਉਸ ਤੋਂ ਵੀ ਥੱਲੇ ਹੁੰਦੇ ਆ, ਇੱਦਾਂ ਦਾ ਕੋਈ ਚੱਕਰ ਨਹੀਂ। ਜਿਵੇਂ ਜੇ ਮੈਨੂੰ ਪ੍ਰੋਬਲਮ ਸੀਗੀ, ਅਤੇ ਕਈ ਵਾਰ ਇੱਦਾਂ ਹੋ ਜਾਂਦਾ ਆ ਬਈ, ਬੱਚੇ ਵੀ ਆਏ ਹੁੰਦੇ ਜਿੰਮ ਐਕਸਰਸਾਈਜ਼ ਲਾਉਣ, ਫਿਰ ਉਹਨਾਂ ਨੂੰ ਦੇਖੋ ਵੀ ਸਹੀ ਆ ਨੋਰਮਲ ਆ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਦੇਖੋ ਕਿ ਸਾਨੂੰ ਥੋੜ੍ਹੀ ਜਿਹੀ ਸੱਟ ਲੱਗ ਜੇ ਅਸੀਂ ਉਹਨੂੰ ਲੈ ਕੇ ਇੰਨੇ ਕੁ ਸੀਰੀਅਸ ਹੋ ਜਾਂਦੇ ਵੀ ਮੇਰੇ ਸੱਟ ਲੱਗ ਗਈ, ਮੇਰੇ ਤੋਂ ਹੁਣ ਆਹ ਨਹੀਂ ਹੋਣਾ, ਮੇਰੇ ਤੋਂ ਆਹ ਕੁਛ ਨਹੀਂ ਹੋਣਾ। ਪਰ ਭਾਅ ਜੀ ਦਾ ਹੌਸਲਾ ਦੇਖੋ ਵੀ, ਮਤਲਬ ਐਡੀ ਵੱਡੀ ਬਿਮਾਰੀ, 30 ਸਾਲ ਤੋਂ ਨਾਲ ਲੈ ਕੇ ਤੁਰ ਰਹੇ ਨੇ, ਉਹਨਾਂ ਦੇ ਹਰ ਮਹੀਨੇ ਸਰਿੰਜਾਂ ਲੱਗਦੀਆਂ ਨੇ, ਹਰ ਮਹੀਨੇ ਉਹਨਾਂ ਦੇ ਪਿੰਸ ਲੱਗਦੀਆਂ ਨੇ, ਫਿਰ ਵੀ ਉਸ ਚੀਜ਼ ਨੂੰ ਲੈ ਕੇ ਤੁਰ ਰਹੇ ਨੇ, ਦੁਨੀਆਂ ਨੂੰ ਫੇਸ ਕਰ ਰਹੇ ਆ, ਕੰਮ ਕਰ ਰਹੇ, ਕਿਸੇ ਦੇ ਬਰਡਨ ਨਹੀਂ, ਖੁਦ ਕਮਾਉਂਦੇ, ਆਪਣਾ ਖੁਦ ਆਪਣਾ ਇਲਾਜ ਕਰਾ ਰਹੇ ਆ, ਮਤਲਬ ਇੱਕ ਸੰਘਰਸ਼ ਦੀ ਸਭ ਤੋਂ ਵੱਡੀ ਮਿਸਾਲ ਆ, ਮੋਟੀਵੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਨਹੀਂ ਤਾਂ ਅੱਜ ਕੱਲ੍ਹ ਹੈ ਨਹੀਂ ਇਹ ਮੋਟੀਵੇਸ਼ਨ, ਅੱਜ ਕੱਲ੍ਹ ਦੇ ਨੌਜਵਾਨਾਂ 'ਚ ਜਿੰਮ ਵੀ ਲਾਉਂਦੇ ਰਹੇ ਆ। ਜਾਂਦਿਆਂ ਦੇ ਭਾਈ ਨੂੰ ਮੈਂ ਇੱਕ ਚੀਜ਼ ਪੁੱਛਣੀ ਚਾਹੂੰਗਾ ਕਿ ਭਾਈ, ਇੰਨਾ ਹੌਸਲਾ ਤੁਹਾਡੇ ਕੋਲ ਕਿੱਥੋਂ ਆਉਂਦਾ, ਮਤਲਬ ਕੀ ਹੈ, ਅਸੀਂ ਕੀ ਵਜ੍ਹਾ, ਕਿਹਨੂੰ ਦੇਖ ਕੇ ਇੰਨਾ ਇੰਸਪਾਇਰ ਹੁੰਦੇ ਹੋ ਵੀ ਨਹੀਂ ਯਾਰ ਫਿਰ ਕੀ ਹੋਇਆ, ਜਿੱਥੇ ਇੰਨੀ ਦੁਨੀਆ ਮੈਂ ਵੀ ਸਹੀ ਤਾਂ ਕੀ ਹੋ ਗਿਆ, ਐਡੀ ਵੱਡੀ ਬਿਮਾਰੀ ਆਪਾਂ ਗੋਲਣਾ ਹੀ ਨਹੀਂ ਉਹਨੂੰ ਕਦੇ। ਹੌਸਲੇ ਦੀ ਗੱਲ ਇੱਦਾਂ ਆ ਭਾਈ, ਜਦੋਂ ਆਪਾਂ ਕਿਸੇ ਨੂੰ ਦੇਖੀਦਾ ਆ, ਜਿਵੇਂ ਕਈ ਲਾਚਾਰ ਹੁੰਦੇ ਆ ਬਈ, ਘੁੰਮ ਫਿਰ ਨਹੀਂ ਸਕਦੇ ਜਾਂ ਕੁਛ ਖਾ ਪੀ ਨਹੀਂ ਸਕਦੇ, ਕਈ ਬੈੱਡ 'ਤੇ ਪਏ ਆ, ਉਹ ਬਈ ਸੋਚਦੇ ਬਈ ਦੁਨੀਆ ਦੇਖੀਏ ਜਾਂ ਘੁੰਮੀਏ ਫਿਰੀਏ, ਹੈ ਨਾ, ਨਹੀਂ ਰੱਬ ਉਹਨਾਂ ਦੀ ਸੁਣਦਾ, ਅਤੇ ਉਹਨੂੰ ਦੇਖ ਕੇ ਬਹੁਤ ਹੌਸਲਾ ਹੁੰਦਾ ਬਈ ਠੀਕ ਆ ਯਾਰ, ਰੱਬ ਨੇ ਜੇ ਇੱਕ ਚੀਜ਼ ਕਮੀ ਦਿੱਤੀ ਆ ਤਾਂ ਕੋਈ ਨਾ ਕੋਈ ਤਾਂ ਟੈਲੈਂਟ ਦਿੱਤਾ ਹੀ ਹੋਊਗਾ, ਜਿਹੜਾ ਚੱਲੀ ਫਿਰੀ ਜਾਈਦਾ ਆ ਜਾਂ ਘੁੰਮ ਫਿਰ ਰਹੀਦਾ ਸਾਰੇ ਕਿਤੇ, ਨੋਰਮਲ ਲਾਈਫ ਆ। ਉਹਨਾਂ ਨੂੰ ਦੇਖ ਕੇ ਵੀ ਬਹੁਤ ਕੌਨਫੀਡੈਂਸ ਵੱਧਦਾ ਵੀ ਠੀਕ ਆ, ਰੱਬ ਨੇ ਜੋ ਇੱਥੇ ਠੀਕ ਆ ਚੱਲੀ ਜਾਂਦਾ। ਜਾਂਦਿਆਂ ਦੇ ਇੱਕ ਚੀਜ਼ ਤੁਹਾਡੇ ਤੋਂ, ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹਨਾਂ ਜਿਹੜੇ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਆ, ਜਿਹਨਾਂ ਨੂੰ ਹੋਰ ਵੀ ਲਾਈਫ 'ਚ ਬੜੀਆਂ ਤੰਗੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਹੜੀ ਖਾਸ ਕਰਕੇ ਆਪਣੇ ਸਰੀਰ ਨੂੰ ਲੈ ਕੇ, ਕਿ ਜਿਹੜੇ ਉਸ ਚੀਜ਼ ਤੋਂ ਡਿੱਗ ਜਾਂਦੇ ਵੀ ਨਹੀਂ ਹੁਣ ਬਸ ਜ਼ਿੰਦਗੀ ਖਤਮ ਆ, ਮਤਲਬ ਜ਼ਿੰਦਗੀ ਤੁਹਾਨੂੰ ਚੈਲੇਂਜ ਕਰ ਰਹੀ, ਤੁਸੀਂ ਜ਼ਿੰਦਗੀ ਨੂੰ ਚੈਲੇਂਜ ਕਰ ਰਹੇ ਹੋ, ਜ਼ਿੰਦਗੀ ਨੂੰ ਚੈਲੇਂਜ ਕਰ ਰਹੇ ਹੋ, ਕਿੱਦਾਂ ਕਰ ਰਹੇ ਹੋ, ਕਿ ਕਿੱਦਾਂ ਬਾਕੀ ਲੋਕਾਂ ਨੂੰ ਕੋਈ ਇੰਸਪਾਇਰੇਸ਼ਨ ਦੇਣਾ ਚਾਹੁੰਦੇ ਹੋ ਵੀ ਨਹੀਂ ਜੇ ਜ਼ਿੰਦਗੀ ਹੈ ਤਾਂ ਕੋਈ ਗੱਲ ਨਹੀਂ ਲੜੋ। ਹਾਂਜੀ, ਕਈ ਮੈਂ ਦੇਖਿਆ ਬਈ ਥੈਲਾਸੀਮੀਆ ਦੇ ਬੱਚੇ ਇੱਦਾਂ ਦੇ ਹੁੰਦੇ ਆ ਜਾਂ ਉਹਨਾਂ ਦੇ ਪੇਰੈਂਟਸ ਇੱਦਾਂ ਦੇ ਆ ਬਈ, ਜੇ ਛੋਟੀ ਜਿਹੀ ਪ੍ਰੋਬਲਮ ਵੀ ਹੁੰਦੀ ਆ, ਜਿਵੇਂ ਕੋਈ ਆਇਰਨ ਫੈਰੀਟੀਨ ਵੱਧ ਗਈ ਜਾਂ ਕੁਛ, ਉਹਨਾਂ ਨੇ ਉਸ ਚੀਜ਼ ਨੂੰ ਹਊਆ ਬਣਾ ਦੇਣਾ, ਅਤੇ ਉਹਦੇ ਤੋਂ ਇਹ ਆ ਬਈ ਆਪਣਾ ਨੋਰਮਲ ਜਿਵੇਂ ਜੋ ਡਾਕਟਰ ਨੇ ਦਵਾਈ ਕਹੀ ਆ ਉਹ ਆਪਣਾ ਟ੍ਰੀਟਮੈਂਟ ਕਰਵਾਈ ਆ, ਉਹ ਦਵਾਈ ਖਾਈ ਆ, ਕਿਤੇ ਕੁਛ ਨਹੀਂ ਹੁੰਦਾ, ਬਾਕੀ ਨੋਰਮਲ ਹੀ ਆ ਸਾਰਾ। ਨਹੀਂ ਜੇ ਟੈਨਸ਼ਨ ਲਵਾਂਗੇ ਫਿਰ ਤਾਂ ਔਖਾ ਆ, ਅਤੇ ਮੈਡੀਸਿਨ ਦਾ ਧਿਆਨ ਰੱਖਣ ਆਪਣਾ ਬਈ, ਟੈਸਟ ਟੁਸਟ ਪ੍ਰੋਪਰ ਟਾਈਮ ਸਿਰ ਕਰਵਾਉਣ, ਅਤੇ ਆਪਣਾ ਇਹ ਬਈ ਫਿਰ ਇੱਕ ਵਾਰੀ ਇਹੀ ਹੁੰਦਾ ਬਈ ਵਿਆਹ ਤੋਂ ਪਹਿਲਾਂ ਟੈਸਟ ਬਹੁਤ ਜ਼ਰੂਰੀ ਆ ਬਈ, ਉਹ ਕਰਵਾਉਣਾ ਬਹੁਤ ਜ਼ਰੂਰੀ, ਕਰਵਾਉਣਾ ਚਾਹੀਦਾ ਆ ਸਾਰਿਆਂ ਨੂੰ। ਅਤੇ ਜਾਂਦਿਆਂ ਦੇ ਮੈਂ ਦਰਸ਼ਕਾਂ ਨੂੰ ਇੱਕ ਵਾਰ ਇੱਕ ਚੀਜ਼ ਦੱਸ ਦੇਣਾ ਚਾਹੁੰਦਾ, ਇੱਕ ਵਾਰ ਫਿਰ ਤੋਂ ਮੈਂ ਇਸ ਬਿਮਾਰੀ ਬਾਰੇ ਦੱਸਣਾ ਚਾਹੁੰਦਾ, ਜਿਹਨੂੰ ਕਿ ਥੈਲੀਸੀਮੀਆ ਕਿਹਾ ਜਾਂਦਾ। ਇਹਦੇ 'ਚ ਹੁੰਦਾ ਕੀ ਹੈ, ਬੰਦੇ ਦੇ ਰੈੱਡ ਸੈੱਲ ਨਹੀਂ ਬਣਦੇ, ਰੈੱਡ ਸੈੱਲ ਨਾ ਬਣਨ ਕਰਕੇ ਸਾਡੀ ਬੋਡੀ 'ਚ ਇੱਕ ਵੀਕਨੈਸ ਆ ਜਾਂਦੀ ਹੈ, ਬੰਦੇ ਤੋਂ ਕੰਮ ਨਹੀਂ ਹੁੰਦਾ, ਤੁਰ ਫਿਰ ਨਹੀਂ ਹੁੰਦਾ, ਭਾਰਾ ਕੰਮ ਨਹੀਂ ਹੁੰਦਾ, ਸਾਹ ਚੜ੍ਹਨ ਲੱਗ ਜਾਂਦਾ ਆ, ਅਤੇ ਇਹਨੂੰ ਐਡਾ ਵੱਡਾ ਇਸ਼ੂ ਬਣਾਉਣ ਦੀ ਲੋੜ ਨਹੀਂ ਹੈ, ਮਤਲਬ ਇੱਕ ਜਨਰਲ ਇੱਕ ਬਿਮਾਰੀ ਆ ਇੱਕ, ਤੁਸੀਂ ਇਹਦਾ ਪ੍ਰੋਪਰ ਟ੍ਰੀਟਮੈਂਟ ਕਰਾਓ, ਟੈਸਟ ਕਰੋ, ਆਪਣਾ ਖਾਣ ਪੀਣ ਸਹੀ ਰੱਖੋ, ਆਪਣਾ ਪ੍ਰੋਪਰ ਖਾਣਾ ਖਾਓ, ਹਾਈਜੀਨ ਡਾਈਟ ਲਓ, ਕੋਈ